ਹੈਲੋ ਜੀ, ਮੈਂ ਤੁਹਾਡਾ ਗੁਰਪ੍ਰੀਤ ਸਿੰਘ ਲੈ ਕੇ ਆਇਆ ਜੀ ਦੇਸੀ ਟੇਸਟ ਚੈਨਲ ਤੇ ਇੱਕ ਨਵੀਂ ਰੈਸਿਪੀ। ਤੇ ਰੈਸਿਪੀ ਤੁਹਾਨੂੰ ਟਾਈਟਲ ਤੋਂ ਕਲੀਅਰ ਹੋ ਹੀ ਗਈ ਹੋਣੀ ਆ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਈਏ ਤੇ ਨਵੀਆਂ ਵੀਡੀਓ ਵੇਖਣ ਲਈ ਬੈਲ ਆਈਕਨ ਤੇ ਕਲਿੱਕ ਕਰ ਲਈਏ। ਜੀ ਸਭ ਤੋਂ ਪਹਿਲਾਂ ਅਸੀਂ ਤੋੜ ਦਾਂਗੇ ਜੀ ਪੁਦੀਨਾ। ਤੇ ਪੁਦੀਨਾ ਇਹ ਸਾਡੇ ਲੱਗਾ ਹੈ ਜੀ ਘਰੇ, ਤੇ ਅਸੀਂ ਘਰੇ ਤੋੜ ਦਾਂਗੇ ਆ। ਤੁਸੀਂ ਮਾਰਕੀਟ ਤੋਂ ਬਾਏ ਕਰ ਸਕਦੇ ਜੀ, ਮਾਰਕੀਟ ਤੋਂ ਮਿਲ ਜਾਏਗਾ। ਗਰਮੀ ਦਾ ਦਿਨ ਹੁਣ ਤੇ ਈਜ਼ਲੀ ਮਿਲ ਜਾਂਦਾ। ਚਲੋ ਜਲਦੀ ਆਪਾਂ ਪੁਦੀਨਾ ਤੋੜ ਦਿੰਦੇ ਹਾਂ। ਹਾਂਜੀ ਜੀ, ਪੁਦੀਨਾ ਅਸੀਂ ਤੋੜ ਲਿਆ। ਹੁਣ ਇਹਨੂੰ ਕਰਾਵਾਂਗੇ ਜੀ ਨਹਾਈ ਧੋਈ। ਆਪਣੀ ਮਿਕਸੀ ਲਵਾਂਗੇ ਇੱਕ, ਤੇ ਉਹਦੇ ਵਿੱਚ ਆਪਾਂ ਪਾਵਾਂਗੇ ਆਪਣੇ ਪੁਦੀਨੇ ਦੇ ਪੱਤੇ। ਪੁਦੀਨੇ ਦੇ ਪੱਤੇ ਫਿਰ ਅਸੀਂ ਇਸ ਦੇ ਵਿੱਚ ਪਾਵਾਂਗੇ ਜੀ 4 ਚਮਚ ਪੀਸੀ ਹੋਈ ਖੰਡ ਦੇ। फिर पावांगे जी नमक, हाफ स्पून नमक, ते हाफ स्पून ब्लैक सॉल्ट काला नमक। हुण आएगा जी साडी काली मिर्च। काली मिर्च ज़्यादा नहीं पानी, थोड़ी की पानी, इन्नी की थोड़ी। ਤੇ ਨਾਲ ਪਾ ਦਾਂਗੇ ਜੀ ਅਸੀਂ ਇੱਕ ਨਿੰਬੂ ਨੂੰ ਕੱਟ ਕੇ। ਨਿਚੋੜਨ ਨਾਲ ਹੀ ਨਾ ਇੱਕ ਨਿੰਬੂ ਪੂਰਾ। ਹੁਣ ਇਸ ਦੇ ਵਿੱਚ ਪਾ ਦਾਂਗੇ ਜੀ ਪਾਣੀ। ਇਹ ਆ ਜਾਏਗਾ ਜੀ 2 ਗਲਾਸ ਪਾਣੀ। ਪਾਣੀ ਤੋਂ ਬਾਅਦ ਪਾ ਦਾਂਗੇ ਜੀ ਆਪਾਂ बर्फ। बर्फ तो बाद ढक्कन बंद करके ਇਹਦਾ ਗੇੜਾ ਦਵਾ ਦੇਣਾ ਇੱਕ। लो जी, ये हो गया जी, ये बाबा रामदेव का जूस बन गया। तो हम सब नूं आपां एक जग दे विच पाउण लांगे। लवांगे जी अपने जग, जिन्हां विच असीं पाना अपना, ते इस विच पावांगे जी आपां पहलां अपनी बर्फ। 2 ਤੋਂ 3 ਦੀ ਉਬਾਲੋ। फिर विच सुटांगे जी एक लैमन। ਤੇ ਉੱਤੇ आ जाएगी साडी ड्रिंक।
ਇੱਕ। ਉੱਤੋਂ ਕਰ ਦਾਂਗੇ ਜੀ ਅਸੀਂ ਇਹਨੂੰ ਬੰਦ। ਡਰਿੰਕ ਸਾਡੀ ਤਿਆਰ ਆ ਜੀ। ਹਾਂਜੀ ਜੀ, ਤੁਸੀਂ ਵੀ ਬਣਾਓ ਤੇ ਮੈਨੂੰ ਦੱਸੋ ਜੀ ਕਿਵੇਂ ਦਾ ਲੱਗੇ ਪੁਦੀਨੇ ਦੀ ਰੈਸਿਪੀ। ਤੇ ਨਵੀਆਂ ਰੈਸਿਪੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਜ਼ਰੂਰ ਕਰ ਦਿਓ ਲਾਸਟ ਤੇ।